ਚਲੋ ਜੀ। ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਹੁਣ ਅੱਜ ਮਲੇਰਕੋਟਲੇ ਵਰਕਸ਼ਾਪ 'ਚ ਆਇਆ ਸੀ ਜਿੱਥੇ ਕਿ ਟਰਾਂਸਫਾਰਮਰ ਰਿਪੇਅਰ ਕੀਤੇ ਜਾਂਦੇ ਨੇ। ਅਤੇ ਦੋਸਤੋ ਇੱਥੇ ਮਹਿੰਦਰਪਾਲ ਜੀ ਤੁਹਾਨੂੰ ਦੱਸਣਗੇ ਕਿ ਆਪਣੇ ਜਿਹੜੇ ਟਰਾਂਸਫਾਰਮਰ ਨੇ ਵੱਡੇ ਬੱਕਲ ਰਿਲੇ ਨੇ ਉਹ ਕਿਵੇਂ ਕੰਮ ਕਰਦੇ ਆ। ਦੋਸਤੋ ਹੁਣ ਤੁਹਾਨੂੰ ਦਿਖਾਉਂਦੇ ਹਾਂ। ਲਓ ਦੇਖੋ। ਸਤਿ ਸ਼੍ਰੀ ਅਕਾਲ ਜੀ ਮਹਿੰਦਰਪਾਲ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਸਰ ਹੈਗੀ ਬੱਕਲ ਆਪਣੀ ਜੀ, ਜਿਹੜੀ ਆਪਣੇ ਪਾਵਰ ਟਰਾਂਸ ਦੇ ਉੱਤੇ ਲੱਗੀ ਹੁੰਦੀ ਹੈ। ਠੀਕ ਹੈ ਸਰ। ਇਹਦੇ 'ਚ ਦੋ ਤੁਸੀਂ ਜਿਵੇਂ ਦੇਖ ਰਹੇ ਹੋ, ਇਹ ਮੰਨ ਕੇ ਚਲੋ ਇੱਕ ਟਰਾਂਸਫਾਰਮ ਬੋਡੀ ਹੈ। ਟਰਾਂਸਫਾਰਮ ਬੋਡੀ ਤੋਂ ਥੋੜੀ ਉਚਾਈ ਦੇ ਉੱਤੇ ਲੱਗੀ ਹੁੰਦੀ ਹੈ। ਠੀਕ ਹੈ ਸਰ। ਠੀਕ, ਇਹ ਤੋਂ ਬਾਅਦ ਇਹਦੇ 'ਚ ਉੱਪਰਲੇ ਪਾਸੇ ਸੀ ਟੈਂਕ ਵਾਲੀ ਸਾਈਡ ਤੋਂ ਤੇਲ ਆਉਂਦਾ। ਸੀ ਟੈਂਕ ਜਦੋਂ ਤੇਲ ਆਉਂਦਾ, ਦੋਨੇ ਕੌਲੀਆਂ ਤੇਲ ਭਰ ਜਾਂਦਾ ਹੈਗਾ। ਜਦੋਂ ਇਹ ਤੇਲ ਭਰ ਜਾਂਦਾ ਹੈਗਾ ਤੇ ਇਹਦੇ ਆਲੇ ਦੁਆਲੇ ਵੀ ਤੇਲ ਹੁੰਦਾ ਉਸ ਵਰਕਿੰਗ ਕੰਡੀਸ਼ਨ ਦੇ ਵਿੱਚ, ਨਾਰਮਲ ਕੰਡੀਸ਼ਨ ਦੇ, ਜਦੋਂ ਕੋਈ ਫਾਲਟ ਨਹੀਂ ਹੁੰਦਾ, ਜਦੋਂ ਟਰਾਂਸ ਔਨ ਲੋਡ 'ਤੇ ਚੱਲ ਰਿਹਾ ਹੁੰਦਾ ਜਾਂ ਨੋ ਲੋਡ ਦੇ ਉੱਤੇ ਚੱਲ ਰਿਹਾ ਹੁੰਦਾ, ਜਦੋਂ ਤੇਲ ਆਲੇ ਦੁਆਲੇ ਹੁੰਦਾ ਤਾਂ ਇਹ ਫਲੋਟ ਕਰ ਰਹੇ ਹੁੰਦੇ ਨੇ ਉੱਪਰ ਦੋਨੇ ਕੌਲੀਆਂ। ਠੀਕ ਹੈ ਜੀ। ਇਹ ਸਟਰਕਚਰ ਦਾ ਡਿਜ਼ਾਈਨ ਅਲੱਗ ਵੀ ਹੋ ਸਕਦਾ, ਜੇ ਮੰਨ ਲਓ ਇੱਕ ਫਲੋਟ ਵੀ ਲੱਗਿਆ ਹੋ ਸਕਦਾ ਇਸ ਉੱਤੇ। ਪਰ ਬੇਸਿਕਲੀ ਫੰਕਸ਼ਨ ਕੀ ਹੁੰਦਾ ਹੈਗਾ ਇਹਦੇ ਵਿੱਚ, ਇੱਕ ਇਹਦੇ 'ਚ ਮਰਕਰੀ ਪਾਰਾ ਲੱਗਿਆ ਹੋਇਆ ਇਸ ਤਰ੍ਹਾਂ। ਠੀਕ ਹੈ ਜੀ। ਜਦੋਂ ਇਹ ਨਾਰਮਲ ਕੰਡੀਸ਼ਨ ਵਿੱਚ ਫਲੋਟ ਕਰਦੇ ਹੁੰਦੇ ਨੇ ਤਾਂ ਇਹ ਨਾਰਮਲੀ ਓਪਨ ਹੁੰਦੇ ਨੇ। ਠੀਕ ਹੈ ਜੀ। ਦੋਨੇ ਨਾਰਮਲੀ ਓਪਨ ਹੁੰਦੇ ਨੇ ਇਹ। ਜਦੋਂ ਇਹ ਫਲਟ ਆਪਰੇਟ ਹੁੰਦਾ, ਮੰਨ ਲਓ ਥੱਲੇ ਵਾਲੇ ਪਾਸੇ ਕੋਈ ਗੈਸ ਬਣਦੀ ਹੈ ਜਾਂ ਹਵਾ ਆਉਂਦੀ ਹੈ, ਉੱਪਰਲੇ ਪਾਸੇ ਆਉਂਦੀ ਹੈ, ਜਦੋਂ ਸਾਡਾ ਬੱਕਲ ਅਲਾਰਮ ਹੁੰਦਾ ਤਾਂ ਇਹ ਇਸ ਜਗ੍ਹਾ ਦੇ ਉੱਤੇ ਆ ਜਾਂਦਾ ਹੈਗਾ, ਇੱਥੋਂ ਤੇਲ ਹਟ ਜਾਂਦਾ। ਜਦੋਂ ਤੇਲ ਹਟ ਜਾਂਦਾ ਹੈਗਾ, ਇਹ ਥੱਲੇ ਵਾਲੇ ਪਾਸੇ ਗਿਰ ਜਾਂਦੀਆਂ ਨੇ। ਥੱਲੇ ਵਾਲੇ ਪਾਸੇ ਗਿਰਨ ਦਾ ਕਾਰਨ ਕੀ, ਇਹਦੇ 'ਚ ਤੇਲ ਰਹਿ ਜਾਂਦਾ ਅਤੇ ਇੱਕ ਵੇਟ ਇੰਨਾ ਕੁ ਬਣ ਜਾਂਦਾ ਵੀ ਇਹ ਥੱਲੇ ਗਿਰਦੇ ਨੇ। ਜਦੋਂ ਇਹ ਥੱਲੇ ਗਿਰਦੀਆਂ ਨੇ ਅਤੇ ਜਿਹੜਾ ਪਾਰਾ ਹੁੰਦਾ ਇੱਥੇ, ਇਹ ਇਹਨੂੰ ਕਲੋਜ਼ ਕਰ ਦਿੰਦਾ ਕੰਟੈਕਟ ਨੂੰ। ਇੱਕ ਪਾਸੇ ਪੋਜ਼ਿਟਿਵ ਸਪਲਾਈ ਆਉਂਦੀ ਹੈ, ਇੱਥੋਂ ਦੀ ਜਾ ਕੇ ਦੂਜੇ ਪਾਸੇ ਚਲੀ ਜਾਂਦੀ ਹੈ ਸਾਡੀ ਬੱਕਲ ਅਲਾਰਮ। ਜਦੋਂ ਬੱਕਲ ਅਲਾਰਮ ਮੰਨ ਕੇ ਚਲੋ ਵੀ ਤੁਹਾਡੇ ਆਪਣਾ ਉਸ ਸਮੇਂ ਦੌਰਾਨ ਵੀ ਟਾਈਮ ਬਹੁਤ ਘੱਟ ਸੀ ਅਤੇ ਫਲਟ ਬਹੁਤ ਜ਼ਿਆਦਾ ਸੀ ਅਤੇ ਉਹ ਗੈਸ ਜ਼ਿਆਦਾ ਬਣਦੀ ਹੈ। ਗੈਸ ਜ਼ਿਆਦਾ ਬਣਨ ਕਰਕੇ ਬੱਕਲ ਅਲਾਰਮ ਵੀ ਆ ਜਾਂਦਾ ਅਤੇ ਉਸ ਤੋਂ ਬਾਅਦ ਬੱਕਲ ਟ੍ਰਿਪ ਵੀ ਆ ਜਾਂਦਾ। ਬੱਕਲ ਅਲਾਰਮ ਵੀ ਸਾਡਾ ਟਰਾਹਾਂ ਚੱਲਦਾ ਰਹਿੰਦਾ। ਠੀਕ ਹੈ। ਇੱਕ ਸਿਗਨਲ ਮਿਲਦਾ ਆਪਰੇਟਰ ਨੂੰ, ਪਰ ਟਰਾਹਾਂ ਟ੍ਰਿਪ ਨਹੀਂ ਹੁੰਦਾ। ਜਦੋਂ ਗੈਸ ਜ਼ਿਆਦਾ ਬਣ ਜਾਂਦੀ ਹੈ ਅਤੇ ਫਿਰ ਥੱਲੇ ਵਾਲੀ ਕੌਲੀ ਵੀ ਗਿਰ ਜਾਂਦੀ ਹੈ ਇਸ ਤਰ੍ਹਾਂ। ਥੱਲੇ ਵਾਲੀ ਕੌਲੀ ਗਿਰਦੀ ਹੈ ਅਤੇ ਥੱਲੇ ਵਾਲਾ ਪਾਸਾ ਵੀ ਇਹ ਕਲੋਜ਼ ਹੋ ਜਾਂਦਾ ਕੰਟੈਕਟ, ਜਿਹੜਾ ਸਾਡਾ ਬੱਕਲ ਟ੍ਰਿਪ ਹੋ ਜਾਂਦਾ ਅਤੇ ਟਰਾਹਾਂ ਸਾਡਾ ਟ੍ਰਿਪ ਹੋ ਜਾਂਦਾ। ਆਪਾਂ ਦੋਨੇ ਇਹ ਉੱਪਰਲੇ ਪਾਸੇ ਜਿਹੜਾ ਆਪਣਾ ਮਿਰਰ ਲੱਗਿਆ ਹੁੰਦਾ, ਇੱਥੋਂ ਆਪਾਂ ਦੇਖ ਸਕਦੇ ਹਾਂ ਵੀ ਤੇਲ, ਜੇ ਸਾਡੀ ਬੱਕਲ ਅਲਾਰਮ ਆ ਗਿਆ, ਕੀ ਇੱਥੇ ਤੇਲ ਖੜਾ ਜਾਂ ਨਹੀਂ ਖੜਾ। ਜੇ ਤੇਲ ਨਹੀਂ ਹੈਗਾ ਮਤਲਬ ਸਾਡਾ ਬੱਕਲ ਅਲਾਰਮ ਸਹੀ ਆ ਰਿਹਾ। ਠੀਕ ਹੈ। ਦੋ ਬੱਕਲ ਅਲਾਰਮ ਅਤੇ ਟ੍ਰਿਪ ਦੀਆਂ ਤਾਰਾਂ ਦੋ ਹੁੰਦੀਆਂ ਨੇ। ਉੱਪਰਲੇ ਦੋ ਜਿਹੜੇ ਕੰਟੈਕਟ ਹੁੰਦੇ ਨੇ ਬੱਕਲ ਅਲਾਰਮ ਦੇ ਹੁੰਦੇ ਨੇ, ਅਤੇ ਥੱਲੇ ਵਾਲੇ ਦੋ ਕੰਟੈਕਟ ਬੱਕਲ ਟ੍ਰਿਪ ਦੇ ਹੁੰਦੇ ਨੇ। ਨਾਰਮਲ ਜਦੋਂ ਆਪਾਂ ਕੰਡੀਸ਼ਨ ਚੈੱਕ ਕਰਦੇ ਹਾਂ ਬੱਕਲ ਨੂੰ, ਬੱਕਲ ਦੀ ਪੋਜੀਸ਼ਨ ਕੀ ਹੋਣੀ ਚਾਹੀਦੀ ਹੈ। ਬੱਕਲ ਦੀ ਪੋਜੀਸ਼ਨ ਇਹਦਾ, ਇਹ ਟਰਾਂਸਫਾਰਮ ਬੋਡੀ ਹੈ, ਇੱਧਰਲੇ ਪਾਸੇ ਇੱਧਰਲਾ ਸੀ ਟੈਂਕ ਲੱਗਿਆ ਹੋਇਆ। ਸੀ ਟੈਂਕ ਇਹਦੇ ਬੱਕਲ ਦੇ ਉੱਤੇ ਇੱਕ ਐਰੋ ਲੱਗਿਆ ਹੁੰਦਾ, ਜੋ ਇਸ ਐਰੋ ਦੀ ਡਾਇਰੈਕਸ਼ਨ ਸੀ ਟੈਂਕ ਵੱਲ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਜਿਸ ਦੇ ਵਿੱਚ ਇਹ ਆਪਰੇਟ ਸਹੀ ਕਰਦੀ ਹੈ। ਜੇ ਆਪਾਂ ਇਸੇ ਡਾਇਰੈਕਸ਼ਨ ਉਲਟਾ ਕੇ ਲਾ ਦਈਏ, ਇਸ ਤਰ੍ਹਾਂ ਕਰਕੇ ਲਾ ਦਈਏ, ਤਾਂ ਇਹ ਆਪਰੇਟ ਨਹੀਂ ਕਰੇਗੀ। ਅਤੇ ਉਸ ਤੋਂ ਅਗਲੀ ਗੱਲ ਵੀ ਇਹਦੇ ਵਿੱਚ ਮੰਨ ਲਓ ਵੀ ਆਪਣੀ ਗੈਸ ਆ ਗਈ, ਫਲੇਮੇਬਲ ਗੈਸ ਆ, ਜਾਂ ਕੋਈ ਇਰੈਕਸ਼ਨ ਦੇ ਦੌਰਾਨ ਕੋਈ ਹਵਾ ਰਹਿ ਗਈ, ਜਾਂ ਕਿਤੋਂ ਕੋਈ ਹਵਾ ਲੈ ਗਈ। ਠੀਕ ਹੈ ਜੀ। ਇਹ ਆਪਾਂ ਚੈੱਕ ਕਰਨਾ ਹੁੰਦਾ। ਇਹਦੇ ਉੱਪਰਲੇ ਪਾਸੇ ਇੱਕ ਕੌਗ ਲੱਗਿਆ ਹੁੰਦਾ, ਜਿਹੜਾ ਏਅਰ ਰਿਲੀਜ਼ਿੰਗ ਕੌਗ ਹੁੰਦਾ, ਜਿਸ ਵਿੱਚ ਚੈੱਕ ਕਰਨਾ ਵੀ ਇਹ ਫਲੇਮੇਬਲ ਗੈਸ ਆ, ਜਲਣਸ਼ੀਲ ਗੈਸ ਹੈ ਜਾਂ ਨਹੀਂ ਹੈ, ਜਾਂ ਨਾਰਮਲ ਏਅਰ ਆ। ਉੱਪਰਲੇ ਪਾਸੇ ਅਸੀਂ ਮਾਚਿਸ ਲਾ ਸਕਦੇ ਹਾਂ। ਜਦੋਂ ਮਾਚਿਸ ਲਾ ਕੇ ਜਦੋਂ ਆਪਾਂ ਉਹਦਾ ਕੌਕ ਖੋਲਾਂਗੇ, ਕੌਕ ਖੋਲ੍ਹਣ ਦੇ ਦੌਰਾਨ ਜੇ ਉਹ ਗੈਸ ਅੱਗ ਫੜ ਲੈਂਦੀ ਹੈ ਤਾਂ ਸਮਝ ਲਓ ਉਹ ਜਲਣਸ਼ੀਲ ਗੈਸ ਹੈ। ਜੇ ਜਲਣਸ਼ੀਲ ਗੈਸ ਹੈਗੀ, ਠੀਕ ਹੈ ਜੀ, ਅਤੇ ਨਾਲ ਕੋਈ ਬੱਕਲ ਅਲਾਰਮ ਦੇ ਨਾਲ ਕੋਈ ਡਿਫਰੈਂਸ਼ੀਅਲ ਜਾਂ ਕੋਈ ਆਰਈਐਫ ਰਿਲੇ ਆਈ ਆ, ਤਾਂ ਸਾਨੂੰ ਟਰਾਹਾਂ ਦੇ ਉੱਤੇ ਕੋਈ ਵੀ ਟਰਾਈ ਇਸ ਤਰ੍ਹਾਂ ਨਹੀਂ ਲੈਣੀ ਚਾਹੀਦੀ ਅਤੇ ਆਪਣੇ ਸੀਨੀਅਰ ਅਧਿਕਾਰੀ ਨੂੰ ਦੱਸਣਾ ਚਾਹੀਦਾ। ਅਤੇ ਜੇ ਪ੍ਰੋਡਕਸ਼ਨ ਦੇ ਰਿਜ਼ਲਟ ਸਹੀ ਆਉਂਦੇ ਨੇ ਤਾਂ ਹੀ ਉਸ 'ਤੇ ਅੱਗੇ ਵਿਚਾਰਿਆ ਜਾ ਸਕਦਾ। ਧੰਨਵਾਦ।